ਚਲੋ ਅੱਜ ਗੱਲ ਕਰਦੇ ਹਾਂ ਇੱਕ ਇਹੋ ਜਿਹੇ ਰਾਜ ਦੀ ਜਿਸ ਨੂੰ ਸਮੇਂ ਨੇ ਭੁਲਾ ਦਿੱਤਾ। ਬੁੱਧ ਦਾ ਭੁੱਲਿਆ ਹੋਇਆ ਰਾਜ। ਜ਼ਰਾ ਇਸ ਨਕਸ਼ੇ ਤੇ ਨਜ਼ਰ ਮਾਰੋ। ਇਹ ਇਲਾਕਾ ਸਾਨੂੰ ਸਭ ਨੂੰ ਜਾਣਿਆ ਪਛਾਣਿਆ ਲੱਗਦਾ ਹੈ। ਅਜੋਕਾ ਪੰਜਾਬ, ਹਰਿਆਣਾ ਤੇ ਹਿਮਾਚਲ। ਪਰ ਕੀ ਕਦੇ ਸੋਚਿਆ ਹੈ ਕਿ 1000 ਸਾਲ ਤੋਂ ਵੀ ਵੱਧ ਸਮੇਂ ਤੱਕ ਇਹੀ ਧਰਤੀ ਬੁੱਧ ਧਰਮ ਦਾ ਇੱਕ ਬਹੁਤ ਵੱਡਾ ਦੁਨੀਆ ਭਰ 'ਚ ਮਸ਼ਹੂਰ ਕੇਂਦਰ ਸੀ? ਇਤਿਹਾਸਕਾਰ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਬੋਧੀ ਸੰਤਾਂ, ਵਿਦਵਾਨਾਂ, ਕਵੀਆਂ ਤੇ ਫਿਲਾਸਫਰਾਂ ਦੀ ਇੱਕ ਪੂਰੀ ਕਹਿਕਸ਼ਾਂ ਨੇ ਪੰਜਾਬ ਦੇ ਸੱਭਿਆਚਾਰ ਨੂੰ ਸਿੰਜਿਆ ਸੀ। ਮਤਲਬ ਇਹ ਸਿਰਫ ਕੋਈ ਧਰਮ ਨਹੀਂ ਸੀ, ਇਹ ਤਾਂ ਇਸ ਧਰਤੀ ਦੀ ਰੂਹ ਵਿੱਚ ਵਸਿਆ ਹੋਇਆ ਸੀ। ਤਾਂ ਫਿਰ ਸਵਾਲ ਉੱਠਦਾ ਹੈ, ਹੋਇਆ ਕੀ? ਇੱਕ ਅਜਿਹਾ ਧਰਮ ਜੋ ਇੰਨਾ ਡੂੰਘਾ ਵਸਿਆ ਹੋਇਆ ਸੀ, ਉਹ ਇਸ ਧਰਤੀ ਤੋਂ ਲਗਭਗ ਮਿਟ ਕਿਵੇਂ ਗਿਆ? ਚਲੋ ਇਸੇ ਰਹੱਸ ਤੋਂ ਪਰਦਾ ਚੁੱਕਦੇ ਹਾਂ। ਆਓ ਸਭ ਤੋਂ ਪਹਿਲਾਂ ਚੱਲਦੇ ਹਾਂ ਉਸ ਸੁਨਹਿਰੀ ਦੌਰ ਵਿੱਚ ਜਦੋਂ ਇਹ ਇਲਾਕਾ ਬੁੱਧ ਧਰਮ ਦਾ ਇੱਕ ਮਜ਼ਬੂਤ ਕਿਲਾ ਮੰਨਿਆ ਜਾਂਦਾ ਸੀ। ਇਹ ਕਹਾਣੀ ਸ਼ੁਰੂ ਹੁੰਦੀ ਹੈ ਕੋਈ 500 ਈਸਾ ਪੂਰਵ ਵਿੱਚ, ਜਦੋਂ ਖੁਦ ਮਹਾਤਮਾ ਬੁੱਧ 5 ਦਰਿਆਵਾਂ ਦੀ ਧਰਤੀ ਤੇ ਆਏ ਤੇ ਉਪਦੇਸ਼ ਦਿੱਤਾ। ਫਿਰ ਆਏ ਸਮਰਾਟ ਅਸ਼ੋਕ, ਜਿਨ੍ਹਾਂ ਨੇ ਬੁੱਧ ਧਰਮ ਨੂੰ ਰਾਜ ਧਰਮ ਦਾ ਦਰਜਾ ਦੇ ਦਿੱਤਾ। ਇਸ ਤੋਂ ਬਾਅਦ ਲਗਭਗ 160 ਈਸਾ ਪੂਰਵ ਵਿੱਚ ਇੱਕ ਯੂਨਾਨੀ ਰਾਜਾ ਸੀ, ਮਿਲਿੰਦ, ਜਿਸ ਨੇ ਇੱਕ ਵੱਡੀ ਦਾਰਸ਼ਨਿਕ ਬਹਿਸ ਤੋਂ ਬਾਅਦ ਬੁੱਧ ਧਰਮ ਅਪਣਾ ਲਿਆ। ਤੇ ਫਿਰ 100 ਈਸਵੀ ਦੀ ਆਸ-ਪਾਸ ਜਲੰਧਰ ਵਿੱਚ ਹੋਈ ਚੌਥੀ ਬੁੱਧੀ ਕੌਂਸਲ, ਜਿਸ ਨੇ ਇਸ ਖੇਤਰ ਨੂੰ ਗਿਆਨ ਦਾ ਇੱਕ ਬਹੁਤ ਵੱਡਾ ਕੇਂਦਰ ਬਣਾ ਦਿੱਤਾ। ਹਾਂ, ਇਸ ਧਰਮ ਦੀਆਂ ਜੜ੍ਹਾਂ ਇੱਥੇ ਬਹੁਤ ਡੂੰਘੀਆਂ ਸਨ, ਸਿੱਧੀਆਂ ਮਹਾਤਮਾ ਬੁੱਧ ਨਾਲ ਜੁੜੀਆਂ ਹੋਈਆਂ। ਉਹ ਖੁਦ ਪ੍ਰਾਚੀਨ ਕੁਰੂ ਦੇਸ਼ ਆਏ ਸਨ, ਜੋ ਅੱਜ ਦੀ ਦਿੱਲੀ ਦੇ ਕੋਲ ਹੈ, ਤੇ ਇੱਥੇ ਉਹਨਾਂ ਨੇ ਆਪਣੇ ਕੁਝ ਖਾਸ ਉਪਦੇਸ਼ ਦਿੱਤੇ। ਤਾਂ ਸਮਝ ਲਓ, ਇਸ ਧਰਤੀ ਨਾਲ ਰਿਸ਼ਤਾ ਤਾਂ ਸ਼ੁਰੂ ਤੋਂ ਹੀ ਬਣ ਗਿਆ ਸੀ। ਪਰ ਇਸ ਧਰਮ ਨੂੰ ਸਹੀ ਮਾਇਨਿਆਂ ਵਿੱਚ ਫੈਲਾਉਣ ਦਾ ਕੰਮ ਕੀਤਾ ਮਹਾਨ ਸਮਰਾਟ ਅਸ਼ੋਕ ਨੇ। 3 ਸਦੀ ਈਸਾ ਪੂਰਵ ਵਿੱਚ ਉਨ੍ਹਾਂ ਨੇ ਪੂਰੇ ਇਲਾਕੇ ਵਿੱਚ ਜਗ੍ਹਾ-ਜਗ੍ਹਾ ਤੇ ਸਤੂਪ ਤੇ ਮੱਠ ਬਣਵਾਏ, ਜਿਸ ਨਾਲ ਬੁੱਧ ਧਰਮ ਘਰ-ਘਰ ਤੱਕ ਪਹੁੰਚ ਗਿਆ। ਇਸ ਕਹਾਣੀ ਵਿੱਚ ਇੱਕ ਦਿਲਚਸਪ ਮੋੜ ਆਉਂਦਾ ਹੈ, ਇੱਕ ਯੂਨਾਨੀ ਰਾਜੇ ਮਿਲਿੰਦ ਦੇ ਨਾਲ। ਉਸਨੇ ਸਥਾਨਕ ਗਿਆਨੀਆਂ ਨੂੰ ਚੁਣੌਤੀ ਦਿੱਤੀ ਤੇ ਕਿਹਾ, ਇੱਥੇ ਕੋਈ ਅਜਿਹਾ ਨਹੀਂ ਜੋ ਮੇਰੇ ਮਨ ਦੇ ਸ਼ੱਕ ਦੂਰ ਕਰ ਸਕੇ। ਫਿਰ ਉਸ ਦੀ ਮੁਲਾਕਾਤ ਹੋਈ ਇੱਕ ਬੌਧੀ ਭਿਕਸ਼ੂ ਨਾਗਸੇਨ ਨਾਲ। ਦੋਵਾਂ ਵਿਚਾਲੇ ਹੋਈ ਗੱਲਬਾਤ ਇੰਨੀ ਅਸਰਦਾਰ ਸੀ ਕਿ ਰਾਜੇ ਦੇ ਸਾਰੇ ਸ਼ੱਕ ਦੂਰ ਹੋ ਗਏ। ਉਹ ਨਾ ਸਿਰਫ ਇੱਕ ਪੱਕਾ ਬੋਧੀ ਬਣਿਆ, ਬਲਕਿ ਇਸ ਧਰਮ ਦਾ ਇੱਕ ਬਹੁਤ ਵੱਡਾ ਹਿਮਾਇਤੀ ਵੀ ਬਣ ਗਿਆ। ਦੇਖੋ ਕਿਵੇਂ ਗਿਆਨ ਦੀ ਤਾਕਤ ਨੇ ਇੱਕ ਤਾਕਤਵਰ ਰਾਜੇ ਨੂੰ ਵੀ ਬਦਲ ਦਿੱਤਾ। ਤੇ ਜਲੰਧਰ ਵਿੱਚ ਹੋਈ ਚੌਥੀ ਬੋਧੀ ਕੌਂਸਲ ਨੇ ਤਾਂ ਇਸ ਗੱਲ ਤੇ ਮੋਹਰ ਲਾ ਦਿੱਤੀ ਕਿ ਇਹ ਇਲਾਕਾ ਕਿੰਨਾ ਅਹਿਮ ਸੀ। ਸੋਚੋ, ਰਾਜਾ ਕਨਿਸ਼ਕ ਦੀ ਅਗਵਾਈ ਹੇਠ 500 ਬੋਧੀ ਭਿਕਸ਼ੂ ਇਕੱਠੇ ਹੋਏ। ਉਨ੍ਹਾਂ ਨੇ ਬੁੱਧ ਧਰਮ ਦੇ ਸਿਧਾਂਤਾਂ ਨੂੰ ਤਰਤੀਬ ਦਿੱਤੀ ਤੇ ਆਉਣ ਵਾਲੀਆਂ ਸਦੀਆਂ ਲਈ ਇਸ ਧਰਮ ਦਾ ਰਾਹ ਪੱਧਰਾ ਕੀਤਾ। ਤੇ ਇਹ ਸਿਰਫ ਕਿਤਾਬੀ ਗੱਲਾਂ ਨਹੀਂ ਹਨ, ਇਸ ਦਾ ਸਬੂਤ ਸਾਨੂੰ ਸਦੀਆਂ ਬਾਅਦ ਵੀ ਮਿਲਦਾ ਹੈ। 7ਵੀਂ ਸਦੀ ਵਿੱਚ ਇੱਕ ਮਸ਼ਹੂਰ ਚੀਨੀ ਯਾਤਰੀ ਹਿਊਨ ਸਾਂਗ ਜਦੋਂ ਇੱਥੇ ਆਇਆ ਤਾਂ ਉਸਨੇ ਲਿਖਿਆ ਕਿ ਇੱਥੇ ਬੁੱਧ ਧਰਮ ਪੂਰੇ ਜੋਬਨ ਤੇ ਸੀ। ਸਿਰਫ ਜਲੰਧਰ ਸ਼ਹਿਰ ਵਿੱਚ ਹੀ ਉਸਨੇ 50 ਮੱਠ ਹੋਣ ਦੀ ਗੱਲ ਕਹੀ ਹੈ। ਇਸ ਤੋਂ ਵੱਡਾ ਸਬੂਤ ਹੋਰ ਕੀ ਹੋ ਸਕਦਾ ਹੈ? ਪਰ ਹਰ ਸੁਨਹਿਰੀ ਦੌਰ ਦਾ ਅੰਤ ਹੁੰਦਾ ਹੈ। ਹੁਣ ਕਹਾਣੀ ਇੱਕ ਅਨੇਰੇ ਮੋੜ ਵੱਲ ਵੱਧਦੀ ਹੈ। ਆਓ ਦੇਖੀਏ ਕਿ ਕਿਵੇਂ ਇਹ ਮਹਾਨ ਧਰਮ ਇੱਕ ਭੁੱਲਿਆ ਹੋਇਆ ਧਰਮ ਬਣ ਗਿਆ। ਤਾਂ ਸਵਾਲ ਫਿਰ ਉਹੀ ਆ ਕੇ ਖੜਾ ਹੋ ਜਾਂਦਾ ਹੈ, ਆਖਿਰ ਅਜਿਹਾ ਕੀ ਹੋਇਆ ਕਿ ਇੰਨਾ ਵਧੀਆ ਭੁੱਲਿਆ ਧਰਮ ਇਨ੍ਹਾਂ ਮੈਦਾਨਾਂ ਤੋਂ ਲਗਭਗ ਪੂਰੀ ਤਰ੍ਹਾਂ ਗਾਇਬ ਹੋ ਗਿਆ? ਇਸ ਦਾ ਜਵਾਬ 1-2 ਦਿਨਾਂ ਵਿੱਚ ਨਹੀਂ, ਸਗੋਂ ਕਈ ਸਦੀਆਂ ਵਿੱਚ ਲੁਕਿਆ ਹੈ। ਦੇਖੋ, 3 ਵੱਡੇ ਕਾਰਨ ਸਨ। ਪਹਿਲਾਂ, ਰਾਜਿਆਂ ਦੀ ਸਰਪ੍ਰਸਤੀ ਖਤਮ ਹੋ ਗਈ। 647 ਈਸਵੀ ਵਿੱਚ ਸਮਰਾਟ ਹਰਸ਼ ਦੀ ਮੌਤ ਤੋਂ ਬਾਅਦ ਇਸ ਧਰਮ ਦਾ ਕੋਈ ਵੱਡਾ ਰਾਖਾ ਨਹੀਂ ਰਿਹਾ। ਦੂਜਾ, ਸਮਾਜ ਬਦਲ ਰਿਹਾ ਸੀ। ਨਵੇਂ ਰਾਜਪੂਤ ਕਬੀਲੇ ਉੱਭਰ ਰਹੇ ਸਨ ਤੇ ਉਨ੍ਹਾਂ ਨੂੰ ਬੁੱਧ ਦੀਆਂ ਸ਼ਾਂਤੀ ਤੇ ਹਿੰਸਾ ਵਾਲੀਆਂ ਸਿੱਖਿਆਵਾਂ ਸ਼ਾਇਦ ਰਾਸ ਨਹੀਂ ਆਈਆਂ। ਤੇ ਤੀਜਾ ਤੇ ਸਭ ਤੋਂ ਵੱਡਾ ਝਟਕਾ, ਪੱਛਮ ਤੋਂ ਹੋਏ ਹਮਲੇ। 977 ਈਸਵੀ ਤੋਂ ਬਾਅਦ ਹਮਲਾਵਰਾਂ ਨੇ ਰਹਿੰਦੇ ਖੂਨ ਦੇ ਮੰਦਰ ਤੇ ਮੱਠ ਵੀ ਤਬਾਹ ਕਰ ਦਿੱਤੇ। ਤੇ ਬਸ ਇਹਨਾਂ ਸਭ ਕਾਰਨਾਂ ਕਰਕੇ ਸਦੀਆਂ ਦੀ ਸਿਆਸੀ ਉਥਲ-ਪੁਥਲ ਤੋਂ ਬਾਅਦ 13ਵੀਂ ਸਦੀ ਆਉਂਦੇ ਪੰਜਾਬ ਦੇ ਮੈਦਾਨਾਂ ਵਿੱਚੋਂ ਬੁੱਧ ਧਰਮ ਦਾ ਨਾਮੋ-ਨਿਸ਼ਾਨ ਮਿਟ ਗਿਆ। 1000 ਸਾਲਾਂ ਦਾ ਇਤਿਹਾਸ ਜਿਵੇਂ ਮਿੱਟੀ ਹੋ ਗਿਆ ਹੋਵੇ। ਪਰ ਕੀ ਕਹਾਣੀ ਇੱਥੇ ਹੀ ਖਤਮ ਹੋ ਗਈ? ਨਹੀਂ। ਆਖਰੀ ਹਿੱਸੇ ਵਿੱਚ ਦੇਖਦੇ ਹਾਂ ਕਿ ਇਸ ਧਰਮ ਦੀ ਗੂੰਜ ਕਿਵੇਂ ਬਚੀ ਰਹੀ ਤੇ ਇਹ ਦੁਬਾਰਾ ਕਿਵੇਂ ਸੁਰਜੀਤ ਹੋਇਆ, ਖਾਸ ਕਰਕੇ ਪਹਾੜਾਂ ਵਿੱਚ। ਦਰਅਸਲ ਇਹ ਧਰਮ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ ਸੀ, ਇਹ ਬਸ ਪਿੱਛੇ ਹਟ ਗਿਆ ਸੀ। ਮੈਦਾਨਾਂ ਨੂੰ ਛੱਡ ਕੇ ਉੱਚੇ ਹਿਮਾਲਿਆ ਦੀ ਗੋਦ ਵਿੱਚ ਚਲਿਆ ਗਿਆ।
ਉੱਥੇ ਇਸ ਨੂੰ ਪਨਾਹ ਮਿਲੀ ਤੇ ਇਹ ਬਚਿਆ ਰਿਹਾ। ਇਸ ਗੱਲ ਦਾ ਸਬੂਤ 1961 ਦੀ ਜਨਗਣਨਾ ਦੇ ਅੰਕੜਿਆਂ ਵਿੱਚ ਸਾਫ਼ ਦਿਸਦਾ ਹੈ। ਉਸ ਵੇਲੇ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਬੋਧੀਆਂ ਦੀ ਗਿਣਤੀ ਸਿਰਫ 1200 ਦੇ ਕਰੀਬ ਸੀ, ਪਰ ਦੂਜੇ ਪਾਸੇ ਹਿਮਾਚਲ ਦੇ ਪਹਾੜਾਂ ਵਿੱਚ ਇਹ ਗਿਣਤੀ ਲਗਭਗ 20,000 ਸੀ। ਇਹ ਫਰਕ ਆਪਣੇ ਆਪ ਵਿੱਚ ਪੂਰੀ ਕਹਾਣੀ ਬਿਆਨ ਕਰਦਾ ਹੈ। ਖਾਸ ਕਰਕੇ ਹਿਮਾਲਿਆ ਦੀਆਂ ਦੂਰ-ਦੁਰਾੜੀਆਂ ਵਾਦੀਆਂ ਵਿੱਚ, ਜਿਵੇਂ ਕਿ ਲਾਹੌਲ ਤੇ ਸਪੀਤੀ, ਇਹ ਧਰਮ ਨਾ ਸਿਰਫ ਬਚਿਆ, ਸਗੋਂ ਵਧਿਆ ਫੁੱਲਿਆ। ਤੇ ਅੱਜ ਵੀ ਉੱਥੇ ਇੱਕ ਜਿਉਂਦਾ ਜਾਗਦਾ ਧਰਮ ਹੈ ਜਿਸ ਨੇ ਆਪਣੀਆਂ ਸਦੀਆਂ ਪੁਰਾਣੀਆਂ ਰਿਵਾਇਤਾਂ ਨੂੰ ਸਾਂਭ ਕੇ ਰੱਖਿਆ ਹੈ। ਤੇ ਕਹਾਣੀ ਸਿਰਫ ਪਹਾੜਾਂ ਤੱਕ ਸੀਮਿਤ ਨਹੀਂ ਰਹੀ। ਹੌਲੀ-ਹੌਲੀ ਮੈਦਾਨਾਂ ਵਿੱਚ ਵੇਸ ਦੀ ਵਾਪਸੀ ਹੋਈ। ਅਨਾਗਰਿਕ ਧਰਮਪਾਲ ਨੇ ਇਸ ਦੀ ਸ਼ੁਰੂਆਤ ਕੀਤੀ। ਫਿਰ 1928 ਵਿੱਚ ਪਦੰਤ ਆਨੰਦ ਕੌਸਲਿਆਇਨ ਪਹਿਲੇ ਆਧੁਨਿਕ ਪੰਜਾਬੀ ਬੋਧੀ ਭਿਕਸ਼ੂ ਬਣੇ। ਪਰ ਅਸਲ ਬਦਲਾਅ ਆਇਆ 1956 ਵਿੱਚ, ਜਦੋਂ ਡਾਕਟਰ B.R. ਅੰਬੇਦਕਰ ਨੇ ਬੁੱਧ ਧਰਮ ਅਪਣਾਇਆ, ਜਿਸ ਨਾਲ ਪੂਰੇ ਦੇਸ਼ ਵਿੱਚ ਇੱਕ ਨਵੀਂ ਲਹਿਰ ਚੱਲ ਪਈ। ਤਾਂ ਅੱਜ ਉਸ ਗੁਆਚੇ ਹੋਏ ਰਾਜ ਦੀ ਗੂੰਜ ਸਾਨੂੰ ਸਿਰਫ ਪਹਾੜਾਂ ਦੇ ਮੱਠਾਂ ਵਿੱਚ ਹੀ ਨਹੀਂ ਸੁਣਾਈ ਦਿੰਦੀ, ਬਲਕਿ ਮੈਦਾਨਾਂ ਵਿੱਚ ਵੀ, ਜਿੱਥੇ ਉਨ੍ਹਾਂ ਪੁਰਾਣੀਆਂ ਸਿੱਖਿਆਵਾਂ ਨੂੰ ਨਵੇਂ ਸਿਰੇ ਤੋਂ ਅਪਣਾਇਆ ਜਾ ਰਿਹਾ ਹੈ। ਜਿਸ ਇਤਿਹਾਸ ਨੂੰ ਭੁਲਾ ਦਿੱਤਾ ਗਿਆ ਸੀ, ਉਸ ਨੂੰ ਹੁਣ ਦੁਬਾਰਾ ਯਾਦ ਕੀਤਾ ਜਾ ਰਿਹਾ ਹੈ। ਇਹ ਸਭ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਨਹੀਂ, ਕਿ ਸਾਡੇ ਪੈਰਾਂ ਹੇਠ ਹੀ ਹੋਰ ਕਿੰਨੇ ਅਜਿਹੇ ਗੁਆਚੇ ਹੋਏ ਇਤਿਹਾਸ ਦੱਬੇ ਪਏ ਨੇ, ਜੋ ਬਸ ਆਪਣੇ ਖੋਜੇ ਜਾਣ ਦਾ ਇੰਤਜ਼ਾਰ ਕਰ ਰਹੇ ਨੇ।